ਜੇ ਇਹਦੀ ਸਪੀਡ ਵਧਾਈ ਆ ਟਰੈਕਟਰ ਮਤਲਬ ਮੱਠਾ ਚੱਲੇ ਹਾਂਜੀ ਤੇ ਫੱਟੀਆਂ ਜਿਹੜੀਆਂ ਇਹਨਾਂ ਕੋਲ ਰੂਲੇ ਦੀਆਂ ਉਹ ਇਸ ਤੋਂ ਵਧਾਈਆਂ ਵੀ ਗਾਜੇ ਦਾ ਕੰਮ ਥੋੜਾ ਜਿਹੜੀਆਂ ਚੌੜੀਆਂ ਕੀਤੀਆਂ ਨੇ। ਠੀਕ ਹੈ। ਇਹਦਾ ਫਾਇਦਾ ਕੀ ਹੋਏਗਾ ਜ਼ਿਮੀਂਦਾਰ ਨੂੰ? ਇਹਦਾ ਫਾਇਦਾ ਵੀ ਗਾਜਰ ਨਹੀਂ ਟੁੱਟੇ ਜਿਹਦੀ ਨੋਕ ਲੱਗਿਆ। ਠੀਕ ਹੈ। ਸਫਾਈ ਜ਼ਿਆਦਾ ਹੋਏਗੀ? ਸਫਾਈ ਜ਼ਿਆਦਾ ਹੋਵੇਗੀ। ਠੀਕ ਹੈ। ਹਾਂ ਕਿਉਂਕਿ ਪੈਰ ਦਾ ਪ੍ਰੈਸ਼ਰ ਵਧਾ ਦਿੱਤਾ ਵਿੱਚ। ਠੀਕ ਹੈ। ਤੇ ਗੇਅਰ ਬਕਸਾ ਗਰਾਰੀਆਂ ਨੇ ਹਾਂਜੀ ਇਹਨਾਂ ਨੂੰ ਕੀਤਾ ਇਹਨਾਂ ਦੀ ਵੀ ਸਪੀਡ ਸੈੱਟ ਕੀਤੀ ਆਪਣੀਆਂ ਵੀ ਦੁਬਾਰਾ ਬੜੀਆਂ ਛੋਟੀਆਂ ਕੀਤੀਆਂ। ਠੀਕ ਹੈ। ਟਰੈਕਟਰ ਕਿਹੜਾ ਇਹ ਚਲਾ ਸਕਦਾ? ਛੋਟਾ ਟਰੈਕਟਰ ਜਿਹੜਾ ਮਰਜ਼ੀ ਚਲਾ ਦੇ। ਛੋਟਾ ਵੀ ਚਲਾ ਸਕਦਾ? ਛੋਟਾ ਵੀ ਕਿਸੇ ਵੀ ਚਲਾ ਦੇ। ਠੀਕ ਹੈ। ਮੋਟਰ ਵੀ ਚਲਾ ਦੇ। ਠੀਕ। ਮੋਟਰ ਕਿਹੜੀ ਜਗ੍ਹਾ ਫਿੱਟ ਹੋਏਗੀ? ਮੋਟਰ ਫਰੇਮ ਤੇ ਕਿ ਕਰਨੀ ਹੋਵੇ। ਠੀਕ। ਇਹਦੇ ਵਾਸਤੇ ਕਿਹੜੀ ਮੋਟਰ ਬੈਸਟ ਰਹੇਗੀ? ਕਿਹੜੀ ਚਲਾ ਸਕਦੀ ਹੈ? ਪਾਣੀ ਦੀ ਬਹੁਤ। ਠੀਕ ਹੈ।